With your support, we can raise your voice globally. उन्होंने पगड़ी इशू नो बिल्कुल मतलब कि फ्रांस से राष्ट्रपति के सामने लेके आया ही नहीं है. With your support, we can address those issues that no other media talks about. जो हाल अकालियां ने बादल क्या ने इन्होंने सिखी दिया ते बेड़ा गर्क किता है. With your support, we can bring you breaking news from around the world. It's about consulting our allies and having a dialogue. These lessons, as I stated, was learned while working with our coalition partners. With your support, we can educate and inform everyone about who Sikhs are and connect our youth to Sikhi. ਜਿਹੜਾ ਕੋਈ ਮਹਾਨ ਸਿੱਖ ਹੈ ਕਿਹੜਾ ਤੁਹਾਡਾ ਰੋਲ ਮਾਡਲ ਹੈ ਸੰਤ ਗਿਆਨੀ ਜਨਰਲ ਸਿੰਘ ਭਿੰਡਰਾਂਵਾਲੇ ਐਂਡ ਇਟਸ ਜਸਟ ਯੂ ਨੋ ਰਿਪਰੈਜ਼ੈਂਟੇਟਿਵ ਆਫ ਅ ਕਲਚਰ ਦੈਟਸ ਆਲ ਅਬਾਊਟ ਪੀਸ ਸਪੋਰਟ ਯੋਰ ਟੀਵੀ ਚੈਨਲ ਐਂਡ ਹੈਲਪ ਅਸ ਟੇਕ ਯੋਰ ਵੌਇਸਸ ਟੂ ਐਵਰੀਵਨ ਅਰਾਊਂਡ ਦ ਵਰਲਡ ਫਾਰ ਐਵਰੀ ਹਿਊਮਨ ਰਾਈਟਸ ਇਸ਼ੂ ਯੂਨਾਈਟਿਡ ਸਿੱਖ ਜਥੇਬੰਦੀ ਨੇ ਫ੍ਰੈਂਚ ਅਤੇ ਯੂਰੋਪੀਅਨ ਕੋਰਟਸ ਦੇ ਨਾਲ ਨਾਲ ਯੂਨਾਈਟਿਡ ਨੇਸ਼ਨਸ ਹਿਊਮਨ ਰਾਈਟਸ ਕਮੇਟੀ ਦਾ ਦਰਵਾਜ਼ਾ ਵੀ ਖੜਕਾਇਆ ਆਲ ਆਫ ਦਿਸ ਇਜ਼ ਓਨਲੀ ਪੋਸੀਬਲ ਵਿਦ ਯੋਰ ਜੈਨਰਸ ਡੋਨੇਸ਼ਨਸ Continue your support to us and let's go further together. To donate today, please log on to our website www.tv84.tv and donate via PayPal on our website, or you can mail us your donations to TV84 36-01 37th Avenue, Long Island City, New York 11101. With your support, we can raise your voice globally. उन्होंने पगड़ी इशू नो बिल्कुल मतलब कि फ्रांस से राष्ट्रपति के सामने लेके आया ही नहीं है. With your support, we can address those issues that no other media talks about. जो हाल अकालियां ने बादल क्या ने इन्होंने सिखी दिया ते बेड़ा गर्क किता है. With your support, we can bring you breaking news from around the world. It's about consulting our allies and having a dialogue. These lessons, as I stated, was learned while working with our coalition partners. With your support, we can educate and inform everyone about who Sikhs are and connect our youth to Sikhi. ਜਿਹੜਾ ਕੋਈ ਮਹਾਨ ਸਿੱਖ ਹੈ ਕਿਹੜਾ ਤੁਹਾਡਾ ਰੋਲ ਮਾਡਲ ਹੈ ਸੰਤ ਗਿਆਨੀ ਜਨਰਲ ਸਿੰਘ ਭਿੰਡਰਾਂਵਾਲੇ ਐਂਡ ਇਟਸ ਜਸਟ ਯੂ ਨੋ ਰਿਪਰੈਜ਼ੈਂਟੇਟਿਵ ਆਫ ਅ ਕਲਚਰ ਦੈਟਸ ਆਲ ਅਬਾਊਟ ਪੀਸ ਸਪੋਰਟ ਯੋਰ ਟੀਵੀ ਚੈਨਲ ਐਂਡ ਹੈਲਪ ਅਸ ਟੇਕ ਯੋਰ ਵੌਇਸਸ ਟੂ ਐਵਰੀਵਨ ਅਰਾਊਂਡ ਦ ਵਰਲਡ ਫਾਰ ਐਵਰੀ ਹਿਊਮਨ ਰਾਈਟਸ ਇਸ਼ੂ ਯੂਨਾਈਟਿਡ ਸਿੱਖ ਜਥੇਬੰਦੀ ਨੇ ਫ੍ਰੈਂਚ ਅਤੇ ਯੂਰੋਪੀਅਨ ਕੋਰਟਸ ਦੇ ਨਾਲ ਨਾਲ ਯੂਨਾਈਟਿਡ ਨੇਸ਼ਨਸ ਹਿਊਮਨ ਰਾਈਟਸ ਕਮੇਟੀ ਦਾ ਦਰਵਾਜ਼ਾ ਵੀ ਖੜਕਾਇਆ ਆਲ ਆਫ ਦਿਸ ਇਜ਼ ਓਨਲੀ ਪੋਸੀਬਲ ਵਿਦ ਯੋਰ ਜੈਨਰਸ ਡੋਨੇਸ਼ਨਸ Continue your support to us and let's go further together. ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡੀ ਹੋਸਟ ਫੀਤ ਕੌਰ, ਨਿਊਜ਼ ਟੀਵੀ 84 ਦੇ ਨਾਲ। ਵਿਊਅਰਸ, ਖਾਲਸਾ ਹੀ ਸ਼ਾਨ ਦੇ ਪ੍ਰਤੀਕ ਕੌਮੀ ਮੇਲੇ ਹੋਲੇ ਮਹੱਲੇ ਦੀਆਂ ਅੱਜ ਅਸੀਂ ਟੀਵੀ 84 ਦੀ ਟੀਮ ਵੱਲੋਂ ਆਪ ਸਭ ਨੂੰ ਵਧਾਈ ਦਿੰਦੇ ਹਾਂ। ਖਾਲਸੇ ਦੀ ਜਨਮ ਭੂਮੀ ਅਤੇ ਪਵਿੱਤਰ ਐਲਾਨੀ ਗਈ ਧਰਤੀ ਸ੍ਰੀ ਅਨੰਦਪੁਰ ਸਾਹਿਬ ਵਿਖੇ ਹੋਲਾ ਮਹੱਲਾ ਬੜੇ ਉਤਸ਼ਾਹ ਅਤੇ ਬੜੇ ਵੱਡੇ ਪੱਧਰ ਤੇ ਮਨਾਇਆ ਜਾਂਦਾ ਹੈ।
सो व्यूअर्स अज असीं इस होले महल्ले दे इतिहास अते इस नूं किस तरह श्री आनंदपुर साहिब विखे मनाया जांदा है इस संबंधी गलबात करांगे श्री आनंदपुर साहिब तो प्रिंसीपल सुरिंदर सिंह जी नाल जिहड़े कि इस वेले साडे नाल फोन लाइन ते जुड़ चुके ने जी प्रिंसीपल साहब वाहिगुरु जी का खालसा वाहिगुरु जी की फतेह जी प्रिंसीपल साहब ऐसी होली महल्ले दे इतिहास बारे ते जानकारी लवांगे पर उस तो पहला जिस तरह हर साल संगतां दूरों नेड़ों लखां दी गिनती दे विच आनंदपुर साहिब विखे पहुंचदियां ने इस दिन नूं मनाउण दे लई सानूं दसो कि इस वार आनंदपुर साहिब दे विखे सारियां सैलीब्रेशन्स किवें दियां रहियां समुच्चे सिख संसार नूं मैं आप जी दे टीवी चैनल राही पहला होले महल्ले दी लख लख बधाई दिंदा थैंक यू इस वार भी 19 तो लेके 24 मार्च 2016 तक जी होला महला आनंदपुर साहिब ते कीरतपुर साहिब दी पावन धरती ते बड़ी सज धज नाल मनाया गया जी सर्व शक्तिमान श्री अकाल पुरख वाहिगुरु धन धन श्री गुरु ग्रंथ साहिब जी दा कोट अनकोट शुक्र है जी कल पंजाब दे विच होले महले दा एक कौमी त्योहार खालसा पंथ दा जी जो खालसा ही जाहो जलाल दा प्रतीक है जी निर्विघन संपूर्ण हो गया इस होले महले दे उते लगभग 15 to 20 lakh संगत आनंदपुर साहिब दी पावन धरती नूं नतमस्तक होण दे लई आई रवायती तौर ते जिस तरह पिछले 300 साल तो लगातार ए होला महला बड़ी शान शौकत नाल मनाया जांदा है जी लगभग पंथ दी हर जथेबंदी भावे निहंग सिंह जथेबंदियां होण ते भावे वख वख संप्रदावां होण भावे मिशनरी कॉलेज होण भावे श्रोमणी कमेटी श्रोमणी अकाली दल गल की समुचा पंथ पब्बा भार होके साल दे विच इक वारी खालसा पंथ ओदी ख्वाहिश होंदी है हर सिख दी कि मैं अपने जन्म स्थान खालसा पंथ दे जन्म स्थान तख्त श्री केसर साहिब ते आनंदपुर साहिब दी पावन धरती ते जाके अपना मस्तक झुका के सरबंस दानी दशमेश पिता जी दियां ਕੀਤੀਆਂ ਹੋਈਆਂ ਕੁਰਬਾਨੀਆਂ ਨੂੰ ਯਾਦ ਕਰਕੇ ਉਹਨਾਂ ਦੀਆਂ ਬਖਸ਼ਿਸ਼ਾਂ ਦਾ ਪਾਤਰ ਬਣ ਸਕਾਂ ਸੋ ਲੱਖਾਂ ਦੀ ਗਿਣਤੀ ਦੇ ਵਿੱਚ ਹਰ ਸਾਲ ਦੀ ਤਰ੍ਹਾਂ ਸ਼ਰਧਾਲੂ ਆਏ ਤਖ਼ਤ ਸ੍ਰੀ ਕੇਸਗੜ ਸਾਹਿਬ ਅਤੇ ਵੱਖ ਵੱਖ ਸਤਿਗੁਰੂ ਜੀ ਦੇ ਪਾਵਨ ਚਰਨਾਂ ਨਾਲ ਪਵਿੱਤਰ ਹੋਏ ਧਾਰਮਿਕ ਸਥਾਨਾਂ ਦੇ ਸੰਗਤਾਂ ਨੇ ਦਰਸ਼ਨ ਕੀਤੇ ਔਰ ਉੱਥੇ ਦੀ ਪਾਵਨ ਧੂੜੀ ਆਪਣੇ ਮਸਤਕ ਤੇ ਲਾ ਕੇ ਆਪਣੇ ਜਨਮ ਨੂੰ ਸਫਲ ਕੀਤਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਤੇ ਪੰਥ ਦੀਆਂ ਵੱਖ ਵੱਖ ਜਥੇਬੰਦੀਆਂ ਵੱਲੋਂ ਵੱਖ ਵੱਖ ਸੰਪਰਦਾਵਾਂ ਵੱਲੋਂ ਲਗਭਗ 250-300 ਜੋ ਅਸਥਾਨ ਵੱਖ ਵੱਖ ਸੰਪਰਦਾਵਾਂ ਨੇ ਆਪਣੇ ਅਸਥਾਨ ਤੇ ਆਨੰਦਪੁਰ ਸਾਹਿਬ ਦੀ ਪਾਵਨ ਧਰਤੀ ਤੇ ਬਣਾਏ ਹਨ ਉਹਨਾਂ ਤੇ ਅਥਾਹ ਸੰਗਤਾਂ ਦਾ ਰਸ਼ ਰਿਹਾ ਔਰ ਹਰ ਕਿਸਮ ਦੇ ਪ੍ਰਬੰਧ ਵੱਖ ਵੱਖ ਜਥੇਬੰਦੀਆਂ ਨੇ ਭਾਵੇਂ ਉਹ ਸਿਹਤ ਦਾ ਧਿਆਨ ਰੱਖ ਕੇ ਭਾਈ ਘਨੱਈਆ ਜੀ ਸੇਵਾ ਸੁਸਾਇਟੀ ਵਾਲਿਆਂ ਵੱਲੋਂ ਕੀਤਾ ਗਿਆ ਭਾਵੇਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਲੰਗਰ ਰਹਿਸ਼ ਹਰ ਕਿਸਮ ਦੇ ਪ੍ਰਬੰਧ ਸਨ ਸੋ ਸਮੁੱਚੇ ਪੰਥ ਦੇ ਇਕੱਠ ਦਾ ਫੈਸਲਾ ਉਠਾਉਂਦੇ ਹੋਏ ਸਾਰੀਆਂ ਰਾਜਨੀਤਿਕ ਜਥੇਬੰਦੀਆਂ ਔਰ ਪੁਰਾਤਨ ਤੇ ਨਵੀਆਂ ਜਥੇਬੰਦੀਆਂ ਨੇ ਵੀ ਇਸ ਮੌਕੇ ਤੇ ਆਪਣੀਆਂ ਕਾਨਫਰੰਸਾਂ ਕੀਤੀਆਂ ਸਿੱਖ ਮਿਸ਼ਨਰੀ ਕਾਲਜ ਅਤੇ ਹੋਰ ਮਿਸ਼ਨਰੀ ਕਾਲਜਾਂ ਦੇ ਸੈਂਕੜੇ ਸਟੂਡੈਂਟਸ ਅਤੇ ਸੈਂਕੜੇ ਵਰਕਰ ਆ ਕੇ ਧਰਮ ਪ੍ਰਚਾਰ ਦੇ ਲਈ ਉਹ ਵੱਖ ਵੱਖ ਖੇਤਰਾਂ ਦੇ ਵੀ ਸੇਵਾ ਨਿਭਾ ਰਹੇ ਕਿਤੇ ਗੁਰਮਤਿ ਲਿਟਰੇਚਰ ਦੇ ਸਟਾਲ ਲੱਗੇ ਹੋਏ ਸਨ ਕਿਤੇ ਪ੍ਰਦਰਸ਼ਨੀਆਂ ਲੱਗੀਆਂ ਹੋਈਆਂ ਸਨ ਕਿਤੇ ਨੌਜਵਾਨ ਅਨੇਕਾਂ ਦੀ ਗਿਣਤੀ ਦੇ ਵਿੱਚ ਵੱਡੇ ਵੱਡੇ ਮਾਟੋ ਬਣਾ ਕੇ ਸਿੱਖਾਂ ਨੂੰ ਆਪਣਾ ਇਤਿਹਾਸ ਜਾਣੂ ਕਰਾਉਣ ਦੇ ਲਈ ਮੇਲੇ ਦੇ ਵਿੱਚ ਉਹ ਮਾਟੋ ਲੈ ਕੇ ਜੋ ਵੱਡੇ ਵੱਡੇ ਫਲੈਸ਼ ਬੋਰਡਾਂ ਤੇ ਬਣਾਏ ਹੋਏ ਸਨ ਘੁੰਮ ਰਹੇ ਸਨ ਜਿਹੜੇ ਜਿੱਥੇ ਪੰਥ ਦੀ ਅਧੋਗਤੀ ਦੇਖਦੇ ਹਾਂ ਅਸੀਂ ਸਿੱਖੀ ਪੱਖੋਂ ਸਿੱਖੀ ਸਿਧਾਂਤਾਂ ਪੱਖੋਂ ਤੇ ਸਿੱਖੀ ਕਿਰਦਾਰ ਪੱਖੋਂ ਉੱਥੇ ਇਹ ਵੀ ਇੱਕ ਗੱਲ ਤਸੱਲੀ ਵਾਲੀ ਹੈ ਇੱਕ ਪੋਜ਼ਿਟਿਵ ਪੁਆਇੰਟ ਹੈ ਕਿ ਸਿੱਖ ਜਥੇਬੰਦੀਆਂ ਵੀ ਆਪਣੇ ਫਰਜ਼ਾਂ ਪ੍ਰਤੀ ਸੁਚੇਤ ਹੋਈਆਂ ਹਨ ਬਹੁਤ ਸਾਰੀਆਂ ਸੰਗਤਾਂ ਨੇ ਸੇਵਾ ਦੇ ਵੱਖ ਵੱਖ ਖੇਤਰ ਅਪਣਾਏ ਹੋਏ ਹਨ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਆਨੰਦਪੁਰ ਸਾਹਿਬ ਦੀ ਪਾਵਨ ਧਰਤੀ ਦੇ ਲੰਗਰ ਲੱਗੇ ਜਿਹਦੇ ਵਿੱਚ ਗਿਣਤੀ ਲਗਭਗ 125 ਲੰਗਰ ਤਾਂ ਪ੍ਰਵਾਨਗੀ ਤਖ਼ਤ ਸਾਹਿਬ ਕੇਸਗੜ ਸਾਹਿਬ ਤੋਂ ਲਈ ਗਈ ਸੀ ਇਸ ਤੋਂ ਇਲਾਵਾ ਸੰਗਤਾਂ ਆਪਣੇ ਤੌਰ ਤੇ ਵੀ ਵੱਖ ਵੱਖ ਛਕਣ ਵਾਲੀਆਂ ਛਕਾਉਣ ਵਾਲੀਆਂ ਮਠਿਆਈਆਂ ਜਿਹਨਾਂ ਦੇ ਵੱਖ ਵੱਖ ਭੋਜਨਾਂ ਦੇ ਲੰਗਰ ਲਾ ਕੇ ਬੈਠੇ ਹੋਏ ਸਨ ਜੇ ਕਹਿ ਲਈਏ 300-400 ਕਿਸਮ ਦੇ ਤਾਂ ਲੰਗਰ ਹੀ ਚੱਲ ਰਹੇ ਸਨ ਔਰ ਸਾਰੀਆਂ ਜਥੇਬੰਦੀਆਂ ਬੜੇ ਚਾਓ ਉਤਸ਼ਾਹ ਤੇ ਉਮਾਹ ਦੇ ਨਾਲ ਆਪਣੇ ਇਸ ਕੌਮੀ ਤਿਉਹਾਰ ਨੂੰ ਮਨਾਉਣ ਲਈ ਸਤਿਗੁਰੂ ਸੱਚੇ ਪਾਤਸ਼ਾਹ ਦੀ
ਪਾਵਨ ਸਿੱਖਿਆ ਨੂੰ ਸਮਝਣ ਤੇ ਸਮਝਾਉਣ ਲਈ ਅਨੰਦਪੁਰ ਸਾਹਿਬ ਦੀ ਪਾਵਨ ਧਰਤੀ ਤੇ ਪਹੁੰਚੀਆਂ। ਹੋਲਾ ਮਹੱਲਾ ਬੜੀ ਸਜ ਧਜ ਦੇ ਨਾਲ, ਪੂਰੇ ਜਾਹੋ ਜਲਾਲ ਦੇ ਨਾਲ, ਪੂਰੇ ਹੀ ਆਪਣੇ ਪੁਰਾਤਨੀ ਪੁਰਾਤਨ ਰਵਾਇਤਾਂ ਦੇ ਅਨੁਸਾਰ ਸੰਪੂਰਨ ਹੋਇਆ। ਤੇ ਕੱਲ ਚਰਨਜਨ ਦਾਸ ਸਟੇਡੀਅਮ, ਜੋ ਅਨੰਦਪੁਰ ਸਾਹਿਬ ਦਾ ਇਤਿਹਾਸਿਕ ਸਟੇਡੀਅਮ ਹੈ, ਜਿੱਥੇ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦੇ ਸਮੇਂ ਤੋਂ ਹੀ ਹੋਲਾ ਮਹੱਲਾ ਖੇਡਿਆ ਜਾਂਦਾ ਸੀ, ਉੱਥੇ ਸਾਰੀਆਂ ਨਿਹੰਗ ਜਥੇਬੰਦੀਆਂ ਨੇ ਆਪਣੇ ਘੋੜ ਸਵਾਰੀ, ਤੀਰ ਅੰਦਾਜ਼ੀ, ਸ਼ਾਸਤਰ ਵਿਦਿਆ ਦੇ ਕਰਤੱਵ ਦਿਖਾਏ। ਔਰ ਪੰਜਾਬ ਸਰਕਾਰ ਵੱਲੋਂ ਜੋ ਗੱਤਕੇ ਦੀ ਖੇਡ ਸਾਡੀ ਕੌਮੀ ਖੇਡ ਹੈ, ਇਹਨੂੰ ਵੀ ਮਾਨਤਾ ਦਿੱਤੀ ਗਈ ਹੈ। ਔਰ ਕੱਲ ਹੀ ਇੱਕ ਪੁਰਾਤਨ ਅਧਿਕਾਰੀ ਦੱਸ ਰਹੇ ਸਨ ਕਿ ਪੰਜਾਬ ਸਰਕਾਰ ਨੇ ਨੌਕਰੀਆਂ ਵਿੱਚ ਵੀ 3% ਗੱਤਕੇ ਦੇ ਖਿਡਾਰੀਆਂ ਨੂੰ ਮੌਕਾ ਦਿੱਤਾ ਹੈ ਕਿ ਨੌਕਰੀਆਂ ਵਿੱਚ ਵੀ ਉਹਨਾਂ ਨੂੰ ਪਹਿਲ ਦਿੱਤੀ ਜਾਵੇ, ਜੋ ਗੱਤਕੇ ਦੇ ਅੱਬਲ ਦਰਜੇ ਦੇ ਖਿਡਾਰੀ ਹਨ। ਸੋ ਇੱਕ ਬੜੀ ਪੋਜ਼ਿਟਿਵ ਜਿਹੀ ਆਸ ਲੈ ਕੇ ਇਹ ਹੋਲਾ ਮਹੱਲਾ ਸੰਪੂਰਨ ਹੋਇਆ ਹੈ। ਬਹੁਤ ਸਾਰੀਆਂ ਥਾਵਾਂ ਤੇ ਆਪਣੇ ਆਪਣੇ ਢੰਗ ਦੇ ਨਾਲ ਸਿੱਖ ਪੰਥ ਦੀਆਂ ਜਥੇਬੰਦੀਆਂ ਇਹ ਸੇਵਾ ਨਿਭਾ ਰਹੀਆਂ ਸਨ। ਤੇ ਕੋਈ ਦੀਵਾਨ ਲਾ ਕੇ ਬੈਠਾ ਸੀ, ਕੋਈ ਲੰਗਰ ਲਾ ਕੇ ਬੈਠਾ ਸੀ, ਕੋਈ ਮੈਡੀਕਲ ਕੈਂਪ ਲਾ ਕੇ ਬੈਠਾ ਹੋਇਆ ਸੀ, ਕੋਈ ਲਿਟਰੇਚਰ ਦੇ ਦੁਆਰਾ, ਯਾਨੀ ਭਾਂਤ ਭਾਂਤ ਦੀਆਂ ਜੋ ਹੈ ਸਰਕਾਰੀ ਤੌਰ ਤੇ ਪ੍ਰਸ਼ਾਸਨ ਵੱਲੋਂ ਵੀ, ਸਰਕਾਰੀ ਤੌਰ ਤੇ ਭਾਸ਼ਾ ਵਿਭਾਗ ਵੱਲੋਂ ਵੀ ਲਿਟਰੇਚਰ ਸਟਾਲ ਲਾ ਕੇ ਸਿੱਖੀ ਸਿਧਾਂਤ, ਸਿੱਖ ਵਿਰਸਾ, ਸਿੱਖ ਇਤਿਹਾਸ ਸੰਗਤਾਂ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਗਈ। ਜੀ ਬਿਲਕੁਲ, ਬੜੀ ਸ਼ਾਨੋ ਸ਼ੌਕਤ ਦੇ ਨਾਲ ਹੋਲਾ ਮਹੱਲਾ ਸੰਪੂਰਨ ਕੀਤਾ ਹੈ। ਸਾਰੇ ਪੰਥ ਨੂੰ ਇਸ ਗੱਲ ਦੀ ਲੱਖ ਲੱਖ ਵਧਾਈ। ਬਿਲਕੁਲ ਬਿਲਕੁਲ ਵੀਰ ਜੀ, ਤੇ ਵੀਰ ਜੀ, ਜਿਸ ਤਰ੍ਹਾਂ ਤੁਸੀਂ ਸਾਰੇ ਇਹ ਸੈਲੀਬ੍ਰੇਸ਼ਨ ਸਾਨੂੰ ਵੇਰਵਾ ਦਿੱਤਾ, ਜਿਸ ਤਰ੍ਹਾਂ ਹੋਲਾ ਮਹੱਲਾ ਸਿੱਖਾਂ ਦਾ ਕੌਮੀ ਮੇਲਾ ਹੈ, ਕੌਮੀ ਤਿਉਹਾਰ ਹੈ, ਪੰਜਾਬ ਦੇ ਵਿੱਚ ਤਾਂ ਕਾਫੀ ਲੋਕ ਇਸ ਤੋਂ ਜਾਣੂ, ਪਰ ਜਿਹੜੇ ਸਾਡੀ ਜਿਹੜੀ ਬਾਹਰ ਦੀ ਜਨਰੇਸ਼ਨ ਹੈ, ਸਾਨੂੰ ਤੁਸੀਂ ਵੇਰਵੇ ਸਹਿਤ ਜਾਣਕਾਰੀ ਦਿਓ ਕਿ ਹੋਲੇ ਮਹੱਲੇ ਦੀ ਐਟਲੀਸਟ ਇਤਿਹਾਸ ਕੀ ਹੈ, ਕਿਉਂਕਿ ਜਿਸ ਤਰ੍ਹਾਂ ਸੈਲੀਬ੍ਰੇਟ ਕੀਤਾ ਜਾਂਦਾ ਹੈ, ਤੁਸੀਂ ਇਸ ਬਾਰੇ ਤਾਂ ਜਾਣਕਾਰੀ ਦਿੱਤੀ, ਪਰ ਇਸ ਦਾ ਹੋਲੇ ਮਹੱਲੇ ਦਾ ਪਿਛੋਕੜ, ਇਸਦਾ ਇਤਿਹਾਸ ਕੀ ਹੈ, ਇਸ ਬਾਰੇ ਸਾਡੇ ਦਰਸ਼ਕਾਂ ਨੂੰ ਜਾਣਕਾਰੀ ਦਿਓ। ਜਦੋਂ ਅਸੀਂ ਹੋਲੇ ਮਹੱਲੇ ਦੇ ਇਤਿਹਾਸ ਨੂੰ ਸਮਝਣ ਦੀ ਕੋਸ਼ਿਸ਼ ਕਰਦੇ ਹਾਂ ਤਾਂ ਸਾਨੂੰ ਹਿੰਦੁਸਤਾਨ ਦੇ ਪੁਰਾਤਨ ਇਤਿਹਾਸ ਤੇ ਝਾਤੀ ਮਾਰਨੀ ਪਵੇਗੀ ਕਿ ਪੁਰਾਤਨ ਇਤਿਹਾਸ ਦੇ ਵਿੱਚ ਜੋ ਹਿੰਦੁਸਤਾਨੀਆਂ ਦੇ ਨਾਲ ਵਾਪਰਦਾ ਰਿਹਾ ਕਿ 712 ਈਸਵੀ ਤੋਂ ਲੈ ਕੇ ਮੁਹੰਮਦ ਬਿਨ ਕਾਸਿਮ ਨੇ ਪਹਿਲਾ ਹਮਲਾ ਕੀਤਾ ਸੀ 712 ਈਸਵੀ ਚ, ਜੋ ਕੇਵਲ 117 ਬੰਦੇ ਲੈ ਕੇ ਹਿੰਦੁਸਤਾਨ ਤੇ ਚੜਾਈ ਕੀਤੀ, ਪਰ ਜਿੱਥੇ ਅਰਬਾਂ ਖਰਬਾਂ ਦੀ ਉਹਨੇ ਜਾਇਦਾਦ ਦਾ ਉਜਾੜਾ ਕੀਤਾ, ਅਰਬਾਂ ਖਰਬਾਂ ਦੇ ਸੋਨਾ ਚਾਂਦੀ ਹੀਰੇ ਜਵਾਹਰਾਤ ਲੁੱਟ ਕੇ ਲੈ ਗਿਆ ਔਰ ਹਿੰਦੁਸਤਾਨੀਆਂ ਨੂੰ ਬੁਰੀ ਤਰ੍ਹਾਂ ਤਬਾਹ ਕੀਤਾ, ਉੱਥੇ ਸਭ ਤੋਂ ਨੈਗੇਟਿਵ ਜਿਹੜੀ ਗੱਲ ਸੀ, ਸਭ ਤੋਂ ਜਿਹੜੀ ਘਟੀਆ ਗੱਲ ਸੀ ਕਿ ਇੱਥੋਂ ਦੀਆਂ 40,000 ਬੱਚੀਆਂ ਨੂੰ ਕੈਦ ਕਰਕੇ ਉਹ ਆਪਣੇ ਦੇਸ਼ ਦੇ ਵਿੱਚ ਬਗਦਾਦ ਤੇ ਗਜ਼ਨੀ ਦੇ ਵਿੱਚ ਤੋਹਫੇ ਦੇ ਤੌਰ ਤੇ ਲੈ ਗਿਆ ਹਿੰਦੁਸਤਾਨ ਦੀ ਧਰਤੀ ਤੇ। ਕਿਸੇ ਨੇ ਵੀ ਉਸਦੇ ਜ਼ੁਲਮਾਂ ਦੀ ਜੋ ਹੈ ਵਿਰੋਧ ਨਹੀਂ ਕੀਤਾ ਔਰ ਇਸ ਨੂੰ ਸਭ ਪਰਮਾਤਮਾ ਦਾ ਭਾਣਾ ਕਹਿ ਕੇ ਮੰਨਦੇ ਰਹੇ ਤੇ ਆਪਣੇ ਆਪ ਨੂੰ ਬੇਵੱਸ ਕਹਿ ਕੇ ਹਮ ਤੋਂ ਤੋਲਣ ਜਾਣੇ ਤਕੜੀ ਨੰਗੀ ਕਰਦ ਕਵੀ ਨੇ ਪਕੜੀ ਜਿਹੜੀ ਉਹਦੇ ਤੋਂ ਹਮ ਡਰ ਜਾਏ ਮੁਗਲੋਂ ਸੇ ਕੈਸੇ ਲੜ ਪਾਏ, ਏਦਾਂ ਦੀਆਂ ਗੱਲਾਂ ਕਹਿ ਕਹਿ ਕੇ ਆਪ ਇਸ ਜ਼ੁਲਮ ਤੋਂ ਜ਼ੁਲਮ ਨੂੰ ਸਹਾਰਦੇ ਰਹੇ ਔਰ ਇਹਦਾ ਮੁਕਾਬਲਾ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਤੇ ਜ਼ੁਲਮੋ ਸਿਤਮ ਦੇ ਚੱਖੜ ਇੱਕ ਨਹੀਂ ਦੋ ਨਹੀਂ ਬਲਕਿ ਉਸ ਤੋਂ ਬਾਅਦ ਤਾਂ 11-11 ਹਮਲੇ ਵੀ ਕੀਤੇ, ਮੁਹੰਮਦ ਗੌਰੀ ਮੁਹੰਮਦ ਗਜ਼ਨਵੀ ਵਰਗਿਆਂ ਨੇ 17-17 ਹਮਲੇ ਕੀਤੇ ਔਰ ਕਿਸੇ ਨੇ ਵੀ ਹਿੰਦੁਸਤਾਨ ਦੀ ਧਰਤੀ ਤੇ ਇਹਨਾਂ ਜ਼ੁਲਮਾਂ ਦੇ ਖਿਲਾਫ਼ ਬੋਲਣ ਦੀ ਕੋਸ਼ਿਸ਼ ਨਹੀਂ ਕੀਤੀ। 1526 ਈਸਵੀ ਚ ਪੂਰੇ 815 ਸਾਲ ਬਾਅਦ ਜਦੋਂ ਬਾਬਰ ਨੇ ਹਿੰਦੁਸਤਾਨ ਦੀ ਅਜ਼ਮਤ ਲੁੱਟਣ ਦੇ ਲਈ ਹਮਲਾ ਕੀਤਾ ਐਮਨਾਬਾਦ ਦੀ ਧਰਤੀ ਤੇ, ਪਹਿਲੇ ਮਹਾਂਪੁਰਸ਼, ਪਹਿਲੇ ਧਾਰਮਿਕ ਮਹਾਂਪੁਰਸ਼ ਜਗਤ ਗੁਰੂ ਗੁਰੂ ਨਾਨਕ ਪਾਤਸ਼ਾਹ ਸਨ ਜਿਨ੍ਹਾਂ ਨੇ ਬਾਬਰ ਦੇ ਘੋੜੇ ਦੀ ਲਗਾਮ ਨੂੰ ਪਕੜ ਕੇ ਉਸ ਬਾਬਰ ਨੂੰ ਜਬਰ ਆਖਿਆ, ਉਸਦੀ ਹਕੂਮਤ ਨੂੰ ਬੁੱਚਾਂ ਦੀ ਹਕੂਮਤ ਆਖਿਆ, ਉਸਦੀ ਫੌਜ ਨੂੰ ਪਾਕੀ ਜੰਜ ਆਖਿਆ, ਉਸਦੇ ਮੁਕੱਦਮਾ ਤੇ ਅਹਿਲਕਾਰਾਂ ਨੂੰ ਰਾਜੇ ਸ਼ੀ ਮੁਕੱਦਮ ਕੁੱਤੇ, ਜਾਇਜ਼ ਗਾਇਨ ਬੈਠੇ ਸੁੱਤੇ, ਚੱਕਰ ਨਾ ਪਾਇਨ ਖਾਓ ਰੱਤ ਪਿੱਠ ਕੁੱਤੇ ਚੜ ਜਾਓ ਕਹਿ ਕੇ ਉਸਦੇ ਜ਼ੁਲਮਾਂ ਦੇ ਖਿਲਾਫ਼ ਭਰਮਾ ਪ੍ਰੋਟੈਸਟ ਕੀਤਾ। ਸਤਿਗੁਰ ਸੱਚੇ ਪਾਤਸ਼ਾਹ ਨੇ ਜ਼ੁਲਮ ਸਹਿ ਰਹੇ ਹਿੰਦੁਸਤਾਨੀਆਂ ਨੂੰ ਵੀ ਲਲਕਾਰਾ ਮਾਰਿਆ ਸੀ ਤੇ ਤੁਸੀਂ ਇਹਨਾਂ ਜ਼ੁਲਮਾਂ ਦਾ ਮੁਕਾਬਲਾ ਕਿਉਂ ਨਹੀਂ ਕਰ ਰਹੇ? ਕਿਸੇ ਕਵੀ ਨੇ ਬੜਾ ਸੋਹਣਾ ਲਿਖਿਆ ਸੀ, ਜੇ ਮਨੁੱਖੀ ਬਾਂਹ ਸਾਂਸਰ ਨਹੀਂ, ਮੁਖਚਾਰ ਨਾ ਨੈਣ ਹਜ਼ਾਰ ਨਹੀਂ, ਨਹੀਂ ਧਾਰ ਕੇ ਉਨਕੇ ਸਰੀਰ ਬਣੇ, ਲੱਕੜੀ ਤੇ ਤੇਰੀ ਤਲਵਾਰ ਨਹੀਂ, ਅਦੇਕ ਨਹੀਂ ਬਲ ਮੈਂ ਤੁਮਸੇ, ਉਹ ਸਿੰਘ ਨਹੀਂ ਤੁਮ ਸਿਆਰ ਨਹੀਂ, ਵੀ ਉਹ ਸ਼ੇਰ ਨਹੀਂ ਤੁਸੀਂ ਗਿੱਦੜ ਨਹੀਂ, ਉੱਠ ਕਰ ਤੁਰਕਣ ਕੋ ਰਣ ਮੈਂ ਕਿਉਂ ਦੇਤੇ ਤੁਮ ਪਛਾੜ ਨਹੀਂ। ਕਹਿੰਦੇ ਨੇ ਉਸ ਵਕਤ ਦੇਸ਼ ਵਾਸੀਆਂ ਨੇ ਆਪਣੀ ਮਜਬੂਰੀ ਦੱਸੀ
ਸੱਚੇ ਪਾਤਸ਼ਾਹ ਕੀ ਕਰੀਏ ਹਮ ਤੋ ਤੋਲਣ ਜਾਣੇ ਤਕੜੀ ਨੰਗੀ ਕਰਦ ਕਵੀ ਨੇ ਪਕੜੀ ਚਿੜੀ ਉਡੇ ਤੋਂ ਹਮ ਡਰ ਜਾਏ ਮੁਗਲੋ ਸੇ ਕੈਸੇ ਲੜ ਪਾਏ ਗੁਰੂ ਨਾਨਕ ਪਾਤਸ਼ਾਹ ਨੇ ਮਹਿਸੂਸ ਕੀਤਾ ਕਿ ਲੰਬੀ ਗੁਲਾਮੀ ਦੇ ਕਾਰਨ ਦੇਸ਼ ਵਾਸੀਆਂ ਦੀ ਅਣਖ ਇੱਜ਼ਤ ਗੈਰ ਤਬਾਹ ਆ ਚੁੱਕੀ ਹੈ ਇਹਨੂੰ ਨਵੇਂ ਸਿਰੇ ਤੋਂ ਇੱਕ ਨਵੇਂ ਮਨੁੱਖ ਦੀ ਸਿਰਜਣਾ ਕਰਨੀ ਪਏਗੀ ਤੇ ਜਗਤ ਗੁਰੂ ਗੁਰੂ ਨਾਨਕ ਪਾਤਸ਼ਾਹ ਨੇ ਉਸ ਵੇਲੇ ਮਾਰਿਆ ਸਿੱਕਾ ਜਗਤ ਵਿੱਚ ਨਾਨਕ ਨਿਰਮਲ ਪੰਥ ਚਲਾਇਆ ਇਸ ਨਿਰਮਲ ਪੰਥ ਦੀ ਡਿਊਟੀ ਲਾਈ ਕਿ ਤੁਸੀਂ ਸੰਤਾਂ ਨੂੰ ਮੰਨਣਾ ਹੈ ਤੇ ਦੁਸ਼ਟਾਂ ਦਾ ਨਾਸ਼ ਕਰਨਾ ਹੈ ਸੰਤਾਂ ਨੂੰ ਮੰਨਣਾ ਦੁਸ਼ਟਾਂ ਨੂੰ ਡੰਡਣਾ ਹੈ ਸੰਤਾਂ ਮਾਨੋ ਦੁਸ਼ਟਾਂ ਜਾਣੋ ਇਹ ਕੁਟਵਾਰੀ ਮੇਰੀ ਗੁਰਬਾਣੀ ਦਾ ਪ੍ਰਮਾਣ ਹੈ ਕਿ ਮੈਨੂੰ ਕੋਟਵਾਲੀ ਉੱਪਰ ਹੀ ਪੂਰਨ ਪਰਮਾਤਮਾ ਨੇ ਦਿੱਤੀ ਸ਼ਬਦ ਭਾਵੇਂ ਭਗਤ ਕਬੀਰ ਜੀ ਦਾ ਵੀ ਪਰ ਗੁਰਬਾਣੀ ਦੇ ਵਿੱਚ ਇਹ ਸ਼ਬਦ ਗੁਰੂ ਨਾਨਕ ਪਾਤਸ਼ਾਹ ਨੇ ਦਰਜ ਕੀਤਾ ਫਿਰ ਪੰਥ ਦੀ ਨੀਂਹ ਰੱਖੀ ਔਰ ਇਸ ਪੰਥ ਦੀ ਸ਼ਾਮਿਲ ਹੋਣ ਵਾਲਿਆਂ ਲਈ ਜਿਹਨਾਂ ਦੀ ਇਹ ਡਿਊਟੀ ਸੀ ਕਿ ਉਹਨਾਂ ਨੇ ਦੁਸ਼ਟਾਂ ਦਾ ਨਾਸ਼ ਕਰਨਾ ਹੈ ਕੁਦਰਤੀ ਸ਼ਰਤ ਵੀ ਬੜੀ ਸਖ਼ਤ ਹੋਣੀ ਸੀ ਪਰ ਜਗਤ ਗੁਰੂ ਗੁਰੂ ਨਾਨਕ ਪਾਤਸ਼ਾਹ ਨੇ ਪਹਿਲੀ ਸ਼ਰਤ ਇਹ ਲਾਈ ਜਾਂ ਤਾਂ ਪ੍ਰੇਮ ਖੇਲਣ ਕਾ ਚਾਹੋ ਫਿਰ ਤੜੀ ਗਲੀ ਮੇਰੀ ਆਹੋ ਇਸ ਮਾਰਗ ਪੈਰ ਤਰੀਜੇ ਸਿਰ ਬੀਜੇ ਕਾਣ ਨਾ ਤੀਜੇ ਗੁਰੂ ਨਾਨਕ ਪਾਤਸ਼ਾਹ ਨੇ ਪੰਥ ਦੀ ਨੀਂਹ ਰੱਖਣ ਵੇਲੇ ਇਹ ਸ਼ਰਤ ਲਾਈ ਸੀ ਇਸੇ ਸ਼ਰਤ ਤੇ ਚੱਲਦਿਆਂ ਹੋਇਆ ਦੂਜੇ ਤੀਜੇ ਤੇ ਚੌਥੇ ਗੁਰੂ ਜੀ ਨੇ ਮੁਗਲ ਹਕੂਮਤ ਵਿਦੇਸ਼ੀ ਹਕੂਮਤ ਦੇ ਖਿਲਾਫ਼ ਜ਼ਾਲਮਾਂ ਜਾਬਰਾਂ ਦੇ ਖਿਲਾਫ਼ ਆਵਾਜ਼ ਬੁਲੰਦ ਕੀਤੀ ਔਰ ਪੰਜਵੇਂ ਪਾਤਸ਼ਾਹ ਨੂੰ ਸ਼ਹਾਦਤ ਦਾ ਜਾਮ ਪੀਣਾ ਪਿਆ ਤੱਤੀਆਂ ਤਵੀਆਂ ਤੇ ਬੈਠ ਕੇ ਉਬਲ ਦੀ ਡੇਲ ਚੋਂ ਬਲ ਕੇ ਤੱਤੀ ਰਹੇ ਸੀ ਇਸ ਤੇ ਪਾਕੇ ਅਸਹਿ ਤੇ ਅਕਹਿ ਕਸ਼ਟ ਦੇ ਕੇ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਨੂੰ ਸ਼ਹੀਦ ਕੀਤਾ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਨੇ ਮਹਿਸੂਸ ਕੀਤਾ ਕਿ ਹੁਣ ਜਬਰ ਦਾ ਮੁਕਾਬਲਾ ਜਿਹੜਾ ਸਬਰ ਨਾਲ ਕਰਨ ਦੀ ਇੰਤਹਾ ਹੋ ਚੁੱਕੀ ਹੈ ਜ਼ਾਲਮ ਆਪਣੇ ਸਿੱਧੇ ਰਸਤੇ ਤੇ ਜ਼ਾਲਮ ਆਪਣੇ ਉੱਥੇ ਰਸਤੇ ਤੋਂ ਪਛਾਹ ਨਹੀਂ ਮੁੜਦਾ ਇਸ ਲਈ ਹੁਣ ਜਬਰ ਦਾ ਮੁਕਾਬਲਾ ਤਲਵਾਰ ਦੇ ਨਾਲ ਕੀਤਾ ਜਾਵੇਗਾ ਧੰਨ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਤਖ਼ਤ ਤੇ ਬਿਰਾਜਮਾਨ ਹੋਏ ਤੇ ਤਖ਼ਤ ਤੇ ਬੈਠਦਿਆਂ ਹੀ ਗੁਰੂ ਨਾਨਕ ਪਾਤਸ਼ਾਹ ਦੇ ਪਾਏ ਹੋਏ ਪੂਰਨਿਆਂ ਤੇ ਚੱਲਦਿਆਂ ਹੋਇਆ ਸੱਚੇ ਪਾਤਸ਼ਾਹ ਨੇ ਸਿੱਖ ਕੌਮ ਨੂੰ ਅਹਿਸਾਸ ਕਰਾਇਆ ਕਿ ਸ਼ਸਤਰ ਕੇ ਅਧੀਨ ਹੈ ਰਾਜ ਜੋ ਨਾ ਕਰੇ ਤਿਸ ਬਿਗਰੇ ਕਾਜ ਜਾਂ ਤੇ ਸਰਵ ਖਾਲਸਾ ਸੁਣੀਏ ਅਯੁੱਧ ਧਰਦੇ ਤਨ ਸ਼ਸਤਰ ਅਯੁੱਧ ਧਰਦੇ ਉੱਤਮ ਗੁਣੀਏ ਜਬ ਅੰਮ੍ਰਿਤ ਦਰਸ਼ਨ ਕੋ ਆਵੋ ਹੋਏ ਸੁਚੇਤ ਤਨ ਸ਼ਸਤਰ ਸਜਾਵੋ ਕਮਰ ਕਸਾ ਕਰ ਦਿਓ ਦਿਖਾਈ ਅੰਮ੍ਰਿਤ ਖੁਸ਼ੀ ਹੋਏ ਵਿਖਾਈ ਧੰਨ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਨੇ ਆਪਣੀ ਬਕਾਇਦਾ ਫੌਜ ਬਣਾਈ ਕਿਲਿਆਂ ਦੀ ਰਚਨਾ ਕੀਤੀ ਸੰਗਤਾਂ ਦੀ ਰਚਨਾ ਕੀਤੀ ਔਰ ਸਿੱਖ ਕੌਮ ਨੂੰ ਜਬਲਾ ਖਾਲਸਾ ਰਹੇ ਨਿਆਰਾ ਦੀ ਮੰਜ਼ਿਲੇ ਮਕਸੂਦ ਵੱਲ ਚਲਾ ਰਹੇ ਸਨ ਅੰਤ ਨੌਵੇਂ ਪਾਤਸ਼ਾਹ ਦੀ ਸ਼ਹਾਦਤ ਹੋਈ ਤੇ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੇ ਉਸੇ ਹੀ ਟੀਚੇ ਨੂੰ ਕਿਉਂਕਿ ਜਿਸ ਫਸਲ ਦਾ ਬੀਜ ਗੁਰੂ ਨਾਨਕ ਪਾਤਸ਼ਾਹ ਬੀਜਦੇ ਸਨ ਤੇ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਸਮੇਂ ਜਾ ਕੇ ਉਸ ਫਸਲ ਨੂੰ ਫਲ ਲੱਗਾ ਖਾਲਸਾ ਰੂਪੀ ਫਲ ਜਿਸ ਤੇਗ ਨੇ ਖਾਲਸੇ ਦੀ ਸ਼ਾਨ ਚਮਕਾਈ ਬਿਸ਼ਕ ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਹੱਥਾਂ ਵਿੱਚ ਚਮਕੀ ਪਰ ਉਹਦੀ ਬੁਲਾਦ ਗੁਰੂ ਨਾਨਕ ਪਾਤਸ਼ਾਹ ਤਿਆਰ ਦੇ ਕਰਕੇ ਦੇ ਰਹੇ ਸਨ ਸੋ ਇਸ ਖਾਲਸੇ ਦੀ ਡਿਊਟੀ ਸੀ ਖਾਲਸਾ ਸੋ ਜੋ ਨਿੰਦਾ ਤਿਆਗੇ ਖਾਲਸਾ ਸੋ ਜੋ ਲੜੇ ਹੋਏ ਆਗੇ ਖਾਲਸਾ ਸੋ ਜੋ ਚੜੇ ਤੁਰੰਗ ਖਾਲਸਾ ਸੋ ਜੋ ਕਰੇ ਨਿਤ ਜੰਗ ਖਾਲਸਾ ਸੋ ਜੋ ਨਿਰਧਨ ਕੋ ਪਾਲੇ ਖਾਲਸਾ ਸੋ ਜੋ ਦੁਸ਼ਟ ਕੋ ਗਾਲੇ ਖਾਲਸਾ ਸੋ ਸਾਰਮੁਖ ਪਾਵੇ ਭਾਵ ਸਨਮੁਖ ਹੋ ਕੇ ਲੜੇ ਸੋ ਐਸੀ ਖਾਲਸੇ ਦੀਆਂ ਡਿਊਟੀਆਂ ਲਾਈਆਂ ਸੀ ਉਹਨਾਂ ਡਿਊਟੀਆਂ ਨੂੰ ਹਮੇਸ਼ਾ ਹਮੇਸ਼ਾ ਦੇ ਲਈ ਕਾਇਮ ਰੱਖਣ ਵਾਸਤੇ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਨੇ ਇਹ ਕੌਮੀ ਤਿਉਹਾਰ ਸਨ 1700 ਈਸਵੀ ਦੇ ਵਿੱਚ ਚੇਤ ਵਧੀ 1 ਨੂੰ ਪ੍ਰਾਰੰਭ ਅਨੰਦਪੁਰ ਸਾਹਿਬ ਦੀ ਪਾਵਨ ਧਰਤੀ ਤੇ ਜ਼ਿਲ੍ਹਾ ਹੋਲਗੜ੍ਹ ਸਾਹਿਬ ਤੋਂ ਕੀਤਾ ਸੀ ਹੋਲਾ ਮਹੱਲਾ ਹੋਲੇ ਦਾ ਮਤਲਬ ਹੈ ਹਮਲਾ ਮਹੱਲੇ ਦਾ ਮਤਲਬ ਹੈ ਥਾਂ ਜਿੱਥੇ ਜਾ ਕੇ ਹਮਲਾ ਕਰਨਾ ਹੈ ਇਹ ਮਨਸੂਈ ਜੰਗਾਂ ਸਤਿਗੁਰੂ ਜੀ ਲੜਾਉਂਦੇ ਸਨ ਇਸ ਕਿਸਮ ਦੀ ਜਿਹੜੀ ਓਲੰਪਿਕ ਗੇਮਸ ਅੱਜ ਸ਼ੁਰੂ ਹੋਈਆਂ ਨੇ ਇਹਦਾ ਆਗਾਜ਼ ਜਗਤ ਗੁਰੂ ਗੁਰੂ ਨਾਨਕ ਪਾਤਸ਼ਾਹ ਦੇ ਪਾਏ ਹੋਏ ਪੂਰਨਿਆਂ ਤੇ ਚੱਲ ਕੇ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ 300 ਸਾਲ ਪਹਿਲਾਂ ਹੋਲੇ ਮਹੱਲੇ ਦੇ ਰੂਪ ਵਿੱਚ ਕਰ ਦਿੱਤਾ ਸੀ ਸੋ ਉਹ ਪਰੰਪਰਾ ਅੱਜ ਤੱਕ ਜਾਰੀ ਹੈ ਜਿਸ ਤਰ੍ਹਾਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੋ ਧੜੇ ਬਣਾ ਕੇ ਸਿੱਖਾਂ ਨੂੰ ਸ਼ਸਤਰ ਵਿਦਿਆ ਦੀ ਟ੍ਰੇਨਿੰਗ ਯੁੱਧ ਵਿਦਿਆ ਦੀ ਟ੍ਰੇਨਿੰਗ ਦਿੰਦੇ ਸਨ ਘੋੜ ਸਵਾਰੀ ਨੇਜਾਬਾਜ਼ੀ ਤੀਰ ਅੰਦਾਜ਼ੀ ਤੇ ਕੁਸ਼ਤੀਆਂ ਆਦਿਕ ਕਰਾ ਕਰਾ ਕੇ ਸਿੱਖਾਂ ਨੂੰ ਜਿਸਮਾਨੀ ਤੌਰ ਤੇ ਵੀ ਮਾਨਸਿਕ ਤੌਰ ਤੇ ਵੀ ਤਿਆਰ ਕਰਦੇ ਸਨ ਕਿਉਂਕਿ ਜੇ ਨਰੋਆ ਸਰੀਰ ਹੋਏਗਾ ਜੇ ਨਰੋਏ ਸਰੀਰ ਦੇ ਵਿੱਚ ਨਰੋਆ ਮਨ ਹੀ ਤਾਂ ਹੀ ਕਾਇਮ ਰਹਿ ਸਕਦਾ ਹੈ ਜੇ ਸਰੀਰ ਵੀ ਸਿੱਖ ਦਾ ਤਕੜਾ ਹੋਵੇਗਾ ਸਤਿਗੁਰੂ ਸੱਚੇ ਪਾਤਸ਼ਾਹ ਨੇ ਜਿਸਮਾਨੀ ਤੌਰ ਤੇ ਔਰ ਅੰਦਰੂਨੀ ਤੇ ਬੈਰੂਨੀ ਰਹਿਤ ਸਿੱਖਾਂ ਲਈ ਬਣਾਈ ਸੀ ਉਸ ਸ਼ਾਸਤਰ ਵਿਦਿਆ ਵਿੱਚ ਨਿਪੁੰਨ ਕਰਨ ਵਾਸਤੇ
ਔਰ ਜਿਸਮਾਨੀ ਤੌਰ ਤੇ ਵੀ ਤਗੜੇ ਕਰਨ ਵਾਸਤੇ, ਮਾਨਸਿਕ ਤੌਰ ਤੇ ਤਗੜੇ ਕਰਨ ਵਾਸਤੇ ਹੋਲੇ ਮਹੱਲੇ ਦੀ ਪਰੰਪਰਾ ਸ਼ੁਰੂ ਕੀਤੀ ਸੀ ਜੀ। ਹੈਲੋ, ਹਾਂਜੀ ਵੀਰ ਜੀ ਜੀ। ਉਹ ਸਤਿਗੁਰੂ ਸੱਚੇ ਪਾਤਸ਼ਾਹ ਦੀ ਇਹ ਪਰੰਪਰਾ ਅੱਜ ਤੱਕ ਜਾਰੀ ਹੈ। ਹਾਂਜੀ, ਦਰਅਸਲ ਬ੍ਰਾਹਮਣ ਨੇ ਜਿੱਥੇ ਸਾਰੀ ਮਨੁੱਖਤਾ ਨੂੰ ਵੰਡਿਆ, ਬਨਸਪਤੀ ਨੂੰ ਵੰਡਿਆ, ਧਰਤੀ ਨੂੰ ਵੰਡਿਆ, ਤਾਰਿਆਂ ਨੂੰ ਵੰਡ ਦਿੱਤਾ, ਪਾਣੀ ਨੂੰ ਪਾਣੀਆਂ ਨੂੰ ਵੰਡ ਦਿੱਤਾ, ਦਰਿਆਵਾਂ ਨੂੰ ਵੱਖ ਵੱਖ ਮਾਨਤਾ ਦੇ ਦਿੱਤੀ, ਉੱਥੇ ਮਨੁੱਖਤਾ ਨੂੰ ਵੀ ਬੁਰੀ ਤਰ੍ਹਾਂ ਵੰਡਿਆ ਸੀ, ਔਰ ਮਨੁੱਖੀ ਤਿਉਹਾਰ ਵੀ ਵੰਡ ਦਿੱਤੇ ਗਏ ਸਨ। ਇਹ ਤਿਉਹਾਰ ਜਿਹੜਾ ਇਹ ਸ਼ੂਦਰਾਂ ਦੇ ਜੰਮੇ ਲਾਇਆ ਗਿਆ ਸੀ, ਕਿਉਂਕਿ ਬ੍ਰਾਹਮਣ ਨੇ ਵਿਸਾਖੀ ਤਿਉਹਾਰ ਆਪਣੇ ਲਈ, ਦੀਵਾਲੀ ਤਿਉਹਾਰ ਖੱਤਰੀਆਂ ਲਈ, ਔਰ ਜੋ ਦੂਜਾ ਤਿਉਹਾਰ ਦੁਸਹਿਰਾ ਸੀ ਇਹ ਵੈਸ਼ਾਂ ਦੇ ਲਈ, ਔਰ ਸ਼ੂਦਰਾਂ ਦੇ ਲਈ ਹੋਲੀ ਨਿਯੁਕਤ ਕੀਤੀ ਸੀ। ਸਤਿਗੁਰੂ ਸੱਚੇ ਪਾਤਸ਼ਾਹ ਨੇ ਜਿੱਥੇ ਵਿਸਾਖੀ ਨੂੰ ਅਪਣਾਇਆ ਉੱਥੇ ਸਿੱਖਾਂ ਵਿੱਚ ਅਣਖ, ਇੱਜ਼ਤ ਤੇ ਗੈਰਤ ਭਰਨ ਲਈ ਤੇ ਸ਼ੂਦਰਾਂ ਦੇ ਵਿੱਚੋਂ ਹੀਣ ਭਾਵਨਾ ਨੂੰ ਦੂਰ ਕਰਨ ਦੇ ਲਈ ਹੋਲੀ ਤੋਂ ਹੋਲਾ ਮਹੱਲਾ ਬਣਾ ਦਿੱਤਾ ਸੀ। ਔਰ ਹੋਲਾ ਮਹੱਲਾ ਪੁਰਖਵਾਚਕ ਲਫ਼ਜ਼ ਹੈ, ਲੋਕਾਂ ਦੀਆਂ ਬੋਲੀਆਂ ਤੇ ਖਾਲਸੇ ਦਾ ਬੋਲਾ, ਲੋਕਾਂ ਦੀਆਂ ਹੋਲੀਆਂ ਤੇ ਖਾਲਸੇ ਦਾ ਹੋਲਾ, ਖਾਲਸੇ ਦੇ ਨਿਆਰੇਪਣ ਦਾ ਇਹ ਤਿਉਹਾਰ ਨਿਆਰੇਪਣ ਨੂੰ ਹੋਰ ਪ੍ਰਪੱਕ ਕਰਨ ਵਾਸਤੇ ਆਨੰਦਪੁਰ ਸਾਹਿਬ ਦੀ ਪਾਵਨ ਧਰਤੀ ਤੇ ਉਸੇ ਸ਼ਾਨੋ ਸ਼ੌਕਤ ਦੇ ਨਾਲ ਮਨਾਇਆ ਜਾਂਦਾ ਹੈ। ਉਸੇ ਤਰ੍ਹਾਂ ਦਾ ਜਾਹੋ ਜਲਾਲ ਖਾਲਸੇ ਦਾ ਦੇਖਣ ਵਾਲਾ ਹੁੰਦਾ ਹੈ ਜਦੋਂ ਸਿੰਘ ਮਹੱਲਾ ਚੜਾਦੇ ਨੇ ਘੋੜਿਆਂ ਤੇ ਸਵਾਰ ਹੋ ਕੇ, ਨੇਜਾਬਾਜੀ, ਸ਼ਸਤਰ ਵਿਦਿਆ ਤੇ ਹੋਰ ਪਾਨ ਪਾਨ ਦੇ ਸ਼ਸਤਰ ਲੈ ਕੇ ਵੀ ਸ਼ਾਮਿਲ ਹੁੰਦੇ ਨੇ। ਸੋ ਉਹ ਦੇਖਿਆ ਹੀ ਨਜ਼ਾਰਾ ਬਣਦਾ ਹੈ, ਕਹਿੰਦੇ ਕੋਈ ਸ਼ੋਭਾ ਨਹੀਂ, ਦੇਖਾ ਹੀ ਪ੍ਰਵਾਨ, ਇਹ ਪਿਛੋਕੜ ਹੈ ਹੋਲੇ ਮਹੱਲੇ ਦਾ। ਬਿਲਕੁਲ ਬਿਲਕੁਲ। ਤੇ ਪ੍ਰਿੰਸੀਪਲ ਸਾਹਿਬ, ਤੁਹਾਡੇ ਕੋਲ ਇੱਕ ਅੱਧਾ ਮਿੰਟ ਰਹਿ ਗਿਆ ਐਟ ਦੀ ਐਂਡ, ਜਿਸ ਤੁਸੀਂ ਪੂਰਾ ਸੈਲੀਬ੍ਰੇਸ਼ਨ ਦੇ ਬਾਰੇ ਗੱਲ ਕੀਤੀ ਹੈ, ਤੁਸੀਂ ਇਸ ਦੇ ਪਿਛੋਕੜ ਤੇ ਇਤਿਹਾਸ ਬਾਰੇ ਸਾਨੂੰ ਜਾਣਕਾਰੀ ਦਿੱਤੀ ਹੈ, ਪਰ ਕਾਫੀ ਲੋਕਾਂ ਨੇ ਜਿਸ ਤਰ੍ਹਾਂ ਇਹ ਭੁਲੇਖੇ ਸੀ ਕਿ ਜਿਹੜੇ ਹੋਲੀ ਹੈ ਉਸ ਤੋਂ ਹੋਲਾ ਮਹੱਲਾ ਬਣਿਆ, ਪਰ ਤੁਸੀਂ ਵੀ ਸਾਨੂੰ ਦੱਸਿਆ ਕਿ ਇਹਦਾ ਇਤਿਹਾਸ ਡਿਫਰੈਂਟ ਹੈ ਪਰ ਨਾਮ ਚੇਂਜ ਕਰ ਦਿੱਤਾ ਗਿਆ। ਸੋ ਕੀ ਹੋਲੀ ਜਾਂ ਹੋਲੇ ਮਹੱਲੇ ਦਾ ਕੋਈ ਇਕੱਠਾ ਹੈਗਾ ਕਿ ਇਹ ਸੇਮ ਚੀਜ਼ ਨੇ ਕਿ ਡਿਫਰੈਂਟ ਚੀਜ਼ਾਂ ਨੇ, ਸਿਰਫ ਨਾਮ ਚੇਂਜ? ਜਿਹੜਾ ਹੋਲਾ ਮਹੱਲਾ ਹੈ ਉਹ ਬਿਲਕੁਲ ਵੱਖਰਾ ਹੈ ਹੋਲੀ ਦੇ ਨਾਲੋਂ, ਕਿਉਂਕਿ ਹੋਲੀ ਦੇ ਵਿੱਚ ਇੱਕ ਦੂਜੇ ਤੇ ਚਿੱਕੜ ਸਿੱਟਿਆ ਜਾਂਦਾ ਹੈ, ਗੁਲਾਲ ਸਿੱਟਿਆ ਜਾਂਦਾ ਹੈ, ਹੋਰ ਚੀਜ਼ਾਂ ਸਿੱਟੀਆਂ ਜਾਂਦੀਆਂ ਨੇ ਤੇ ਗੰਧ ਮੰਦ ਸਿੱਟ ਕੇ ਵਿਆਖੀ ਦੀਆਂ ਗੱਲਾਂ ਔਰ ਬਹੁਤ ਸਮਾਜ ਤੋਂ ਗਿਰੀਆਂ ਹੋਈਆਂ ਗੱਲਾਂ ਉਸ ਵੇਲੇ ਮੌਕੇ ਤੇ ਹੁੰਦੀਆਂ ਨੇ, ਗੈਰਤਾਂ ਹੁੰਦੀਆਂ ਨੇ, ਪਰ ਸਤਿਗੁਰੂ ਸੱਚੇ ਪਾਤਸ਼ਾਹ ਨੇ ਅਣਖੀ ਕੌਮ ਦੀ, ਗੈਰਤ ਵਾਲੀ ਕੌਮ ਦੀ ਨੀਂਹ ਰੱਖੀ ਸੀ। ਇਸ ਲਈ ਸੱਚੇ ਪਾਤਸ਼ਾਹ ਨੇ ਉਹ ਪਾਬੰਦੀਆਂ ਲਾ ਦਿੱਤੀਆਂ, ਜੋ ਅਨਮਤੀ ਲੋਕ ਹੋਲੀ ਮਨਾਉਂਦੇ ਨੇ ਉਸ ਹੋਲੀ ਦੇ ਨਾਲ ਸਾਡਾ ਕੋਈ ਸੰਬੰਧ ਨਹੀਂ, ਪਰ ਸਗੋਂ ਖਾਲਸੇ ਨੇ ਹੋਲੀ ਤੋਂ ਹੋਲਾ ਮਹੱਲਾ ਆਪਣੀ ਅਣਖਿੱਜਤ ਗੈਰਤ ਕਾਇਮ ਰੱਖਣ ਵਾਸਤੇ, ਆਪਣੀ ਸ਼ਾਨੋ ਸ਼ੌਕਤ ਕਾਇਮ ਰੱਖਣ ਵਾਸਤੇ ਮਨਾਉਣਾ ਹੈ। ਜਿਹੜੀ ਹੋਲੀ ਤੇ ਹੋਲਾ ਬਿਲਕੁਲ ਦੋ ਵੱਖਰੀਆਂ ਵੱਖਰੀਆਂ ਚੀਜ਼ਾਂ ਨੇ, ਸਿੱਖਾਂ ਨੂੰ ਹੋਲੀ ਵਾਲੇ ਰੰਗ, ਹੋਲੀ ਵਾਲੇ ਕਾਰਨਾਮੇ ਹੋਲੇ ਮਹੱਲੇ ਤੇ ਨਹੀਂ ਕਰਨੇ ਚਾਹੀਦੇ। ਹੋਲੀ ਕਿਸੇ ਪਹਿਲਾਂ ਹੋ ਜਾਂਦੀ ਹੈ, ਸਾਡਾ ਹੋਲਾ ਮਹੱਲਾ ਜਿਹੜਾ ਦੂਜੇ ਦਿਨ ਹੁੰਦਾ ਹੈ ਹੋਲੀ ਤੋਂ। ਇਸ ਲਈ ਸਿੱਖ ਇਸ ਭੁਲੇਖੇ ਦਾ ਸ਼ਿਕਾਰ ਨਾ ਹੋਵੇ, ਕਿਉਂਕਿ ਗੁਰੂ ਗੋਬਿੰਦ ਸਿੰਘ ਸੱਜੇ ਪਾਤਸ਼ਾਹ ਨੇ ਜਬਲਾ ਖਾਲਸਾ ਰੇ ਨਿਆਰਾ ਤਾਂ ਤੇਜ ਦਿਓ ਮੈਂ ਸਾਰਾ, ਜਾਵੇ ਗਏ ਬਿੱਤਰਨ ਕੀ ਰੀਤ, ਕਿਉਂਕਿ ਇਹ ਬਿੱਤਰਾਂ ਦਾ ਤਿਉਹਾਰ ਸੀ, ਬਿੱਤਰਾਂ ਦਾ ਬਣਾਇਆ ਹੋਇਆ ਸੀ, ਪਰ ਸਤਿਗੁਰੂ ਨੇ ਕਿਹਾ ਜੀ ਇਹ ਮਨਾਓਗੇ ਤਾਂ ਮੈਂ ਨਾ ਕਰੋ ਇਨ ਕੀ ਪ੍ਰਤੀਕ, ਫਿਰ ਗੁਰੂ ਜੀ ਬਖਸ਼ਿਸ਼ਾਂ ਤੋਂ ਅਸੀਂ ਬਾਂਝੇ ਹੋ ਜਾਂਦੇ। ਬਿਲਕੁਲ ਬਿਲਕੁਲ ਵੀਰ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਪੂਰਾ ਹੋਲੇ ਮਹੱਲੇ ਦੇ ਸਾਡਾ ਇਤਿਹਾਸ, ਇਸ ਦਾ ਪਿਛੋਕੜ ਕਿਸ ਤਰ੍ਹਾਂ ਮਨਾਇਆ ਜਾਂਦਾ ਹੈਗਾ, ਇਸ ਬਾਰੇ ਸਾਨੂੰ ਪੂਰੀ ਜਾਣਕਾਰੀ ਦਿੱਤੀ, ਸਾਡੀ ਅੱਜ ਜਨਰੇਸ਼ਨ ਨੂੰ ਜਾਣਕਾਰੀ ਦਿੱਤੀ। ਹੁਣ ਅਸੀਂ ਤੁਹਾਡੇ ਕੋਲ ਜਾਤ ਲੈਂਦੇ, ਸਾਡਾ ਵਕਤ ਸਮਾਪਤੀ ਵੱਲ ਜਾ ਰਿਹਾ, ਤੁਹਾਡਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਿਊਅਰਸ, ਇਸ ਦੇ ਨਾਲ ਅਸੀਂ ਤੁਹਾਡੇ ਕੋਲ ਜਾਤ ਲੈਂਦੇ ਹਾਂ, ਕੱਲ ਨੂੰ ਮਿਲਾਂਗੇ ਸੇਮ ਟਾਈਮ ਸੇਮ ਸ਼ੋਅ ਤੇ, ਤਦ ਤੱਕ ਲਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।